ਦਾਸ ਸਰਦਾਰ ਅਮਰੀਕ ਸਿੰਘ ਅਰੋੜਾ, ਮੁੱਖ ਸੇਵਾਦਾਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਰਜਿਸਟਰ ਮਾਈਨੋਰਟੀ ਗਵਰਨਮੈਂਟ ਪੰਜਾਬ ਪਾਕਿਸਤਾਨ। ਸਭ ਤੋਂ ਪਹਿਲਾਂ ਤਾਂ ਮੈਂ ਹੰਸਰਾਜ ਹੰਸ ਜੀ, ਅੱਜ ਉਹਨਾਂ ਨਾਲ ਗੱਲ ਨਹੀਂ ਬੜਾ ਚੰਗਾ ਲੱਗਾ, ਬੜੇ ਪਿਆਰੇ ਮਨੁੱਖ ਨੇ, ਪਿਆਰ ਕਰਨ ਵਾਲੀ ਸ਼ਖਸੀਅਤ ਨੇ, ਔਰ ਮੈਂ ਉਹਨਾਂ ਨੂੰ ਦੁਬਾਰਾ ਸੱਦਾ ਦਿੱਤਾ ਹੈ ਕਿ ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਤੋਂ ਪਹਿਲੇ ਤੁਸੀਂ ਬਾਬੇ ਨਾਨਕ ਜਿਸ ਪਵਿੱਤਰ ਧਰਤੀ 'ਤੇ ਆਏ, ਉਸ ਪਵਿੱਤਰ ਧਰਤੀ 'ਤੇ ਆ ਕੇ ਜਿਸ ਤਰੀਕੇ ਨਾਲ ਤੁਸੀਂ ਕੀਰਤਨ ਰਾਹੀਂ ਸੰਗਤਾਂ ਨੂੰ, ਸੰਗਤਾਂ ਦੇ ਨਾਲ ਬੈਠ ਕੇ ਕੀਰਤਨ ਕੀਤਾ, ਔਰ ਗੁਰੂ ਘਰ ਦੀਆਂ ਉਹਨਾਂ ਸੰਗਤਾਂ ਨੇ ਗੁਰੂ ਘਰ 'ਤੇ ਖੁਸ਼ੀਆਂ ਵਾੜੀਆਂ, ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ। ਤੁਸੀਂ ਆਣ ਕੇ ਸਾਰੀ ਰਾਤ ਉੱਥੇ ਬੈਠ ਕੇ ਰੱਬੀ ਬਾਣੀ ਬਾਣੀ ਉਚਾਰਨ ਕੀਤੀ, ਸਾਡੇ ਨਾਲ ਜਾਗਦੇ ਰਹੇ, ਅੰਮ੍ਰਿਤ ਦ੍ਰਿੜ ਸਿਰ ਜੀ ਕੀਰਤਨ ਕੀਤਾ। ਅਸੀਂ ਤੁਹਾਡੇ ਵਾਸਤੇ ਅਰਦਾਸ ਕਰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਤੁਹਾਡੇ ਕੋਲ ਇਸੇ ਤਰੀਕੇ ਨਾਲ ਸੇਵਾ ਲੈਣ। ਔਰ ਫਿਰ ਦਾਸ ਜਦੋਂ 2013 'ਚ ਪਹਿਲੀ ਵਾਰੀ ਇਸੇ ਕੈਂਪੀਏ ਬਣ ਕੇ ਇੰਡੀਆ ਗਿਆ, ਅਤੇ ਦਾਸ ਨੂੰ ਤੁਸੀਂ ਉੱਥੇ ਰਿਸੀਵ ਵੀ ਕੀਤਾ। ਅਸੀਂ ਤੁਹਾਡੇ ਵਾਸਤੇ ਅਰਦਾਸ ਕਰਦਾ ਕਿ ਗੁਰੂ ਪਾਤਸ਼ਾਹ ਤੁਹਾਨੂੰ ਇਸੇ ਤਰੀਕੇ ਨਾਲ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਔਰ ਤੁਹਾਨੂੰ ਸੱਦਾ ਦੇਣੇ ਆ ਕਿ ਬਾਬੇ ਨਾਨਕ ਦੀ ਧਰਤੀ 'ਤੇ ਕੋਈ ਫੇਰ ਆਓ, ਫਿਰ ਇਸੇ ਤਰੀਕੇ ਨਾਲ ਬਾਬੇ ਨਾਨਕ ਦੀ ਧਰਤੀ 'ਤੇ ਕੀਰਤਨ ਜਾ ਕਰੋ, ਤਾਂ ਕਿ ਸੰਗਤਾਂ ਜਿਹੜੀਆਂ ਤੁਹਾਡੇ ਕੀਰਤਨ ਰਾਹੀਂ ਰੱਬੀ ਬਾਣੀ ਦਾ ਤੁਰ ਸਕਣ, ਰੱਬੀ ਆਨੰਦ ਮਾਣ ਸਕਣ। ਸੋ ਤੁਹਾਡੇ ਵਾਸਤੇ ਵੀ ਅਰਦਾਸ ਕਰਦੇ ਹਾਂ, ਤੁਹਾਡੇ ਪਰਿਵਾਰ ਵਾਸਤੇ ਵੀ ਅਰਦਾਸ ਕਰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਹੰਸਰਾਜ ਹੰਸ ਜੀ ਨੂੰ ਅਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣ, ਔਰ ਤੁਸੀਂ ਹਮੇਸ਼ਾ ਮਨੁੱਖਤਾ ਦੇ ਭਲੇ ਵਾਸਤੇ ਕੰਮ ਕਰਦੇ ਰਹੋ। ਦਾਸ ਸਰਦਾਰ ਅਮਰੀਕ ਸਿੰਘ ਅਰੋੜਾ, ਮੁੱਖ ਸੇਵਾਦਾਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਰਜਿਸਟਰ ਮਾਈਨੋਰਟੀ ਗਵਰਨਮੈਂਟ ਪੰਜਾਬ ਪਾਕਿਸਤਾਨ। ਸਭ ਤੋਂ ਪਹਿਲਾਂ ਤਾਂ ਮੈਂ ਹੰਸਰਾਜ ਹੰਸ ਜੀ, ਅੱਜ ਉਹਨਾਂ ਨਾਲ ਗੱਲ ਨਹੀਂ ਬੜਾ ਚੰਗਾ ਲੱਗਾ, ਬੜੇ ਪਿਆਰੇ ਮਨੁੱਖ ਨੇ, ਪਿਆਰ ਕਰਨ ਵਾਲੀ ਸ਼ਖਸੀਅਤ ਨੇ, ਔਰ ਮੈਂ ਉਹਨਾਂ ਨੂੰ ਦੁਬਾਰਾ ਸੱਦਾ ਦਿੱਤਾ ਹੈ ਕਿ ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਤੋਂ ਪਹਿਲੇ ਤੁਸੀਂ ਬਾਬੇ ਨਾਨਕ ਜਿਸ ਪਵਿੱਤਰ ਧਰਤੀ 'ਤੇ ਆਏ, ਉਸ ਪਵਿੱਤਰ ਧਰਤੀ 'ਤੇ ਆ ਕੇ ਜਿਸ ਤਰੀਕੇ ਨਾਲ ਤੁਸੀਂ ਕੀਰਤਨ ਰਾਹੀਂ ਸੰਗਤਾਂ ਨੂੰ, ਸੰਗਤਾਂ ਦੇ ਨਾਲ ਬੈਠ ਕੇ ਕੀਰਤਨ ਕੀਤਾ, ਔਰ ਗੁਰੂ ਘਰ ਦੀਆਂ ਉਹਨਾਂ ਸੰਗਤਾਂ ਨੇ ਗੁਰੂ ਘਰ 'ਤੇ ਖੁਸ਼ੀਆਂ ਵਾੜੀਆਂ, ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ। ਤੁਸੀਂ ਆਣ ਕੇ ਸਾਰੀ ਰਾਤ ਉੱਥੇ ਬੈਠ ਕੇ ਰੱਬੀ ਬਾਣੀ ਬਾਣੀ ਉਚਾਰਨ ਕੀਤੀ, ਸਾਡੇ ਨਾਲ ਜਾਗਦੇ ਰਹੇ, ਅੰਮ੍ਰਿਤ ਦ੍ਰਿੜ ਸਿਰ ਜੀ ਕੀਰਤਨ ਕੀਤਾ। ਅਸੀਂ ਤੁਹਾਡੇ ਵਾਸਤੇ ਅਰਦਾਸ ਕਰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਤੁਹਾਡੇ ਕੋਲ ਇਸੇ ਤਰੀਕੇ ਨਾਲ ਸੇਵਾ ਲੈਣ। ਔਰ ਫਿਰ ਦਾਸ ਜਦੋਂ 2013 'ਚ ਪਹਿਲੀ ਵਾਰੀ ਇਸੇ ਕੈਂਪੀਏ ਬਣ ਕੇ ਇੰਡੀਆ ਗਿਆ, ਅਤੇ ਦਾਸ ਨੂੰ ਤੁਸੀਂ ਉੱਥੇ ਰਿਸੀਵ ਵੀ ਕੀਤਾ। ਅਸੀਂ ਤੁਹਾਡੇ ਵਾਸਤੇ ਅਰਦਾਸ ਕਰਦਾ ਕਿ ਗੁਰੂ ਪਾਤਸ਼ਾਹ ਤੁਹਾਨੂੰ ਇਸੇ ਤਰੀਕੇ ਨਾਲ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਔਰ ਤੁਹਾਨੂੰ ਸੱਦਾ ਦੇਣੇ ਆ ਕਿ ਬਾਬੇ ਨਾਨਕ ਦੀ ਧਰਤੀ 'ਤੇ ਕੋਈ ਫੇਰ ਆਓ, ਫਿਰ ਇਸੇ ਤਰੀਕੇ ਨਾਲ ਬਾਬੇ ਨਾਨਕ ਦੀ ਧਰਤੀ 'ਤੇ ਕੀਰਤਨ ਜਾ ਕਰੋ, ਤਾਂ ਕਿ ਸੰਗਤਾਂ ਜਿਹੜੀਆਂ ਤੁਹਾਡੇ ਕੀਰਤਨ ਰਾਹੀਂ ਰੱਬੀ ਬਾਣੀ ਦਾ ਤੁਰ ਸਕਣ, ਰੱਬੀ ਆਨੰਦ ਮਾਣ ਸਕਣ। ਸੋ ਤੁਹਾਡੇ ਵਾਸਤੇ ਵੀ ਅਰਦਾਸ ਕਰਦੇ ਹਾਂ, ਤੁਹਾਡੇ ਪਰਿਵਾਰ ਵਾਸਤੇ ਵੀ ਅਰਦਾਸ ਕਰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਹੰਸਰਾਜ ਹੰਸ ਜੀ ਨੂੰ ਅਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣ, ਔਰ ਤੁਸੀਂ ਹਮੇਸ਼ਾ ਮਨੁੱਖਤਾ ਦੇ ਭਲੇ ਵਾਸਤੇ ਕੰਮ ਕਰਦੇ ਰਹੋ।